है थोड़ी वॉल्यूम करो भी जी लड्डू साउंड सर्विस बहुत प्यारी साउंड है ठीक है भी जी हेलो भाई कोई खिडारी ना रवे यार इदा मेरा वीर अहीं पूरा मान सम्मान कांडे आ जिद्दा तुसी क्या उद्दा बटाइयां भी पुवातियां यार दसो मैनू यार हुण तुसी सारे ही आ कर लो दसो मैनू तुसी कहिंदे टाइयां पा दो टाइयां जग्गे वीर स्प्रे ले आयो एक जग्गे स्प्रे ले आई एक मेरे वीर ਲਓ ਬਈ ਸੈਮੀ ਫਾਈਨਲ ਦੋਨਾਂ ਮੈਚਾਂ ਤੋਂ ਬਾਅਦ 70 ਕਿਲੋ ਦਾ ਬਹੁਤ ਹੀ ਫਾਸਮਾ ਤੇ ਫਾਈਨਲ ਮੈਂ ਕਿਉਂ ਕਲਿਆਣ ਜੀ ਹੈ ਸਰਵਿਸ ਸਾਹਿਬ ਬਜੂਆ ਵਾਲਿਆਂ ਦਾ ਧੰਨਵਾਦ ਹੈ ਬਹੁਤ ਬਹੁਤ ਧੰਨਵਾਦ ਆ ਠੀਕ ਹੈ ਵੀਰ ਜੀ ਬਹੁਤ ਪਿਆਰੀ ਸਾਊਂਡ ਹੈ ਉਧਰ ਮਾਲਵਾ ਟੀਵੀ ਆ ਗਈ ਆ ਸਪਰੇ ਵੀਰ ਜੀ ਲਓ ਕੀਤੂ ਇਹ ਕੀਤੂ ਸਪਰੇ ਰੱਖੋ ਕਲਵਿੰਦਰ ਸਿੰਘ ਜੀ ਜਮਸ਼ੇਰ ਲੈ ਵੀ ਗੁੱਗੂ ਵੱਡਾ ਮਾਣ ਭੇਜਦੇ ਆ ਤੇਰੇ ਵਾਸਤੇ ਕਲਵਿੰਦਰ ਸਿੰਘ ਜੀ ਜਮਸ਼ੇਰ USA ਵਾਲੇ ਹੈਲੋ ਹਾਂਜੀ ਵੀ ਜੀ ਲੱਡੂ ਵੀਰ ਆ ਵੀ ਮੈਂ ਥੋੜਾ ਸੈੱਟ ਕਰ ਦੇ ਮੇਰੇ ਵੀਰ ਜੱਗੇ ਮੁਕਾਬਲਾ ਜੱਗੇ ਸਪਰੇ ਖਾਲੀ ਆ ਵੀਰ ਜੀ ਹੋਰ ਹੈਗੀ ਸਪਰੇ ਬਹੁਤ ਆਪ ਹੀ ਲਿਆ ਤੂੰ ਆਪ ਲਿਆ ਤੇ ਡਿਊਟ ਜਿਹੜੀ ਕਮੈਂਟਰੀ ਇਸ ਮੈਚ ਦੀ ਅਸੀਂ ਕਰਨੀ ਮੈਂ ਤਾਂ ਹਰਵਿੰਦਰ ਮਹੀਮ ਨੇ ਕੋਸ਼ਿਸ਼ ਕਰਾਂਗੇ ਵੀ ਇਸ ਮੈਚ ਦੇ ਵਿੱਚ ਪੂਰਾ ਰੰਗ ਭਰੀਏ ਪਰ ਉਸ ਮਾਲਕ ਦੇ ਬੜੀ ਅਪਾਰ ਕਿਰਪਾ ਹੋਣੀ ਚਾਹੀਦੀ ਕਿ ਜੇ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ ਹਾਂ ਜੱਸੀ ਵੀਰ ਹਾਂ 10 ਅਪ੍ਰੈਲ ਓਪਨ ਕਲੱਬਾਂ ਦੇ ਮੁਕਾਬਲੇ ਜਿਹੜੇ 10 ਅਪ੍ਰੈਲ ਸੱਦੀਆਂ ਟੀਮਾਂ ਖੁੱਲੀਆਂ ਜਿਹੜੀਆਂ ਟੀਮਾਂ ਦੇ ਮੁਕਾਬਲੇ ਜਿਹੜੇ ਹੋਣੇ ਨੇ ਮਾਂ ਖੇਡ ਕਬੱਡੀ ਦਾ ਬੜਾ ਪਿਆਰਾ ਜਿਹਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਮੇਰੇ ਤੋਂ ਸੱਜੇ ਹੱਥ ਟੀਮ ਜਿਹੜੀ ਬਾਬਾ ਰਾਮ ਜੋਗੀ ਪੀਰ ਮਾਲੂਪੁਰ ਦੀ ਟੀਮ ਮੇਰੇ ਵੀਰਿਓ ਤੇ ਦੂਜੇ ਪਾਸੇ ਬਜੂਹਾ ਕਬੱਡੀ ਕਲੱਬ ਦੀ ਟੀਮ ਪਹਿਲਾ ਸੈਮੀ ਫਾਈਨਲ ਮੁਕਾਬਲਾ ਸ਼ੁਰੂ ਹੋ ਚੁੱਕਾ ਇੱਕ ਵਾਰੀ ਤਾੜੀ ਮਾਰ ਦੋ ਹਰਪਾਲ ਸਿੰਘ ਮਾਰੋ ਤਾੜੀ ਖਿੱਚ ਕੇ ਮੇਰੇ ਵੀਰੋ ਇੱਕ ਵਾਰ ਤਾੜੀ ਮਾਰੋ ਸੈਮੀ ਫਾਈਨਲ ਮੈਚ ਲਓ ਅੰਮ੍ਰਿਤ ਦੀ ਕਬੱਡੀ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਵਿੱਚ ਪਈ ਹੋਈ ਹੈ ਤੇ ਦੂਜੇ ਪਾਸੇ ਹਰਵਿੰਦਰ ਮੇਮ ਜੀ ਹੈ ਸਨੀ ਬੱਲ ਨੌ ਦੀ ਧਰਤੀ ਦਾ ਮੂਵ ਸਪਰੇ ਭੇਜ ਦੋ ਜੀ ਨੀਲੇ ਭਾਜੀ ਮੂਵ ਸਪਰੇ ਜਿਹੜੀ ਖੇਡ ਮੈਦਾਨ ਆ ਰਹੀ ਆ ਰਹੀ ਹੈ ਆ ਰਹੀ ਸਪਰੇ ਤੇ ਸਾਹਮਣੇ ਸਿਮਰਜੀਤ ਸਿੰਘ ਸਿਮਾ ਕਾਲੇ ਸੰਘਿਆਂ ਦਾ ਪਲੀਜ਼ ਭਾਜੀ ਛਿੰਦੇ ਭਾਜੀ ਮੇਲੋ ਭਾਜੀ ਸਾਈਡ ਤੇ ਕਰ ਲਓ ਇਹਨਾਂ ਨੂੰ ਮਗਰ ਜੱਗੇ ਵੀਰ ਪਲੀਜ਼ ਕਾਲੇ ਵੀਰ ਨਾਲ ਸੰਪਰਕ ਕਰਿਆ ਕੀ ਹਰਪਾਲ ਸਿੰਘ ਜੀ ਬਜੂਹਾ ਜੂਕੇ ਵਾਲੇ ਨਾਲ ਬੈਠੇ ਨੇ ਸਾਡੇ ਕਲਵੰਤ ਸਿੰਘ ਜੀ ਕਾਨਤੂ ਅਮਰੀਕਾ ਵਾਲੇ ਤੇ ਇਧਰ ਖੇਡ ਮੈਦਾਨ ਚ ਮੁਕਾਬਲਾ ਇੱਕ ਪਾਸੇ ਸਿਮਾ ਤੇ ਦੂਜੇ ਪਾਸੇ ਇਹ ਹੈ ਲੱਕੀ ਥਾਪੜ ਕੇ ਵਾਲਾ ਮੇਰੇ ਵੀਰੋ ਉਹ ਮੁਕਾਬਲਾ ਸਖਤ ਫੜਿਆ ਲਾਕੇ ਕਿ ਲੋਕੋ ਫੜਨੇ ਔਖੇ ਨੇ ਮਿਰਗ ਦੀ ਲੱਤ ਛੇੜ ਦਾ ਨੱਕ ਉੱਡਣੇ ਸੱਪ ਕਬੂਤਰ ਚੀਨੇ ਰੇਡਰ ਦਾ ਲੱਕ ਲੋਕੋ ਫੜਨੇ ਔਖੇ ਨੇ ਹਰਪਾਲ ਸਿੰਘ ਜੀ ਬੈਠੇ ਨੇ ਕਹਿੰਦੇ ਵੀ ਨੋਟ ਤੜਾਇਆ ਤੇ ਗਿਆ ਜੇ ਪੁੱਤਰ ਵਿਆਹਿਆ ਤੇ ਗਿਆ ਜੇ ਅਮਲੀ ਨੜਾਇਆ ਤੇ ਗਿਆ ਜੇ ਧਾਵੀ ਨੇ ਲੱਕ ਫੜਾਇਆ ਤੇ ਗਿਆ ਜਦੋਂ ਲੱਕ ਫੜਿਆ ਜਾਵੇ ਔਖਾ ਹੋ ਜਾਂਦਾ ਤੇ ਕਾਜਨ ਅਗਲਾ ਮੈਚ ਪੰਜਵਾਂ ਤੇ ਸੁਰਖਪੁਰ ਦਾ ਜੀ ਹਾਂਜੀ ਠੀਕ ਹੈ ਮੂਵ ਸਪਰੇ ਨੀਲੇ ਭਾਜੀ ਦੇ ਦੋ ਇੱਧਰ ਵਾਰ ਵਾਰ ਆ ਰਹੀ ਹੈ ਜੀ ਲੈਣ ਗਿਆ ਸਪਰੇ ਆ ਰਹੀ ਆ 5-7 ਮਿੰਟ ਦੀ ਮੂਵ ਸਪਰੇ ਦੇ ਦੋ ਵਾਰ ਵਾਰ ਮੰਗੇ ਤੇ ਸਾਹਮਣੇ ਇਹ ਹੈ ਤਲਵਿੰਦਰ ਸਿੰਘ ਜੀ ਨੂੰ ਚੀੜਾ ਆਖਦੇ ਨੇ ਪਿਆਰ ਦੇ ਨਾਲ ਤੇ ਦੂਜੇ ਪਾਸੇ ਕੌਣ ਹੈ ਮੇਰੇ ਵੀਰੋ ਇਹ ਹੈ ਸੁੰਨੜਾ ਵਾਲਾ ਸਾਬੂ ਖੇਡ ਮੈਦਾਨ ਵਿੱਚ ਕਰਾਉਂਦਾ ਬੱਲੇ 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 ਆ ਮੁਕਾਬਲਾ ਸਖਤ ਹੈ ਮੇਰੇ ਵੀਰੋ ਕਿ ਹੋਣ ਲੱਗਾ ਮੈਚ ਜਿਹਨੂੰ ਸਾਨਾਂ ਵਾਲਾ ਭੇੜ ਕਹਿੰਦੇ ਯਾਪੀਆਂ ਤੇ ਧਾਵੀਆਂ ਦੇ ਜਿਹਨੂੰ ਏੜ ਗੇੜ ਕਹਿੰਦੇ ਹੋਣ ਲੱਗਾ ਮੈਚ ਜਿਹਨੂੰ ਸਾਨਾਂ ਵਾਲਾ ਭੇੜ ਕਹਿੰਦੇ ਜਾਫੀਆਂ ਤੇ ਰੇਡਰਾਂ ਦਾ ਜਿਹਨੂੰ ਏੜ ਗੇੜ ਕਹਿੰਦੇ ਆ ਰਹੀ ਆ ਬਖਸ਼ੀਸ਼ ਵੀ ਜੀ ਆ ਰਹੀ ਸਪਰੇ ਆ ਰਹੀ ਆ ਫਰਤੀਲਾ ਤੇ ਜੋਸ਼ੀਲਾ ਖਿਡਾਰੀ ਖੇਡ ਨਾਚ ਕਬੱਡੀ ਪਾ ਰਿਹਾ ਬੱਗੇ ਪਿੰਡ ਦੇ ਦੁੱਲੇ ਵਰਗਾ ਇਹ ਗੁੱਗੋ ਆਏ ਜਮਸ਼ੇਰੀਆ ਮੇਰੇ ਵੀਰੋ ਕਲਵਿੰਦਰ ਸਿੰਘ ਜੀ ਜਮਸ਼ੇਰ ਵੱਡਾ ਮਾਣ ਭੇਜਦੇ ਆ 1000 ਰੁਪਈਆ ਪੰਜਾਬੀ ਬੋਲਾਂ ਵਾਸਤੇ ਤੇ 400 ਰੁਪਈਆ ਗੁੱਗੂ ਵਾਸਤੇ ਆ ਲਓ ਗੁੱਗੂ ਇਸ ਵੇਲੇ ਜਮਸ਼ੇਰੀਆ ਮੇਰੇ ਵੀਰੋ ਵਾਹ ਜੀ ਵਾਹ ਤੁਹਾਡਾ ਗਵਾਂਢੀ ਨਗਰ ਆਏ ਜਮਸ਼ੇਰ ਦਾ ਗੁੱਗੂ ਆ ਹਾਂ ਵੀ ਰਾਜਨ ਕਰ ਵੀ ਗੱਲ ਲੱਗੀ ਇੱਕ ਵਾਰੀ ਜਮਸ਼ੇਰੀਆ ਜਿਹੜੇ ਦਿਲ ਨੂੰ ਜੱਚ ਜਾਂਦੇ ਨਿੱਤ ਦੇ ਨਸ਼ਿਆਂ ਵਾਂਗੂ ਉਹ ਤਾਂ ਹੱਟੀ ਰੱਜ ਜਾਂਦੇ
ਇਸ਼ਕ ਮੋਰਚੇ ਪਿੰਦਿਆ ਲਾ ਕੇ ਪਟਣੇ ਸੌਖੇ ਨੇ ਤੇ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨੇ ਸਾਹਮਣੇ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨੇ ਸਖਤੇ ਮੇਰੇ ਵੀਰਿਓ ਇਹ ਹੈ ਗੀਤੂ ਖੇਡ ਵਿਧਾਨ ਦੇ ਵਿੱਚ ਢਾਲੀਵਾਲ ਦੀ ਧਰਤੀ ਦਾ ਇਹ ਹੈ ਗੀਤੂ ਗੀਤੂ ਤੇ ਮਾਨਕ ਕਹਿੰਦੇ ਵੀ ਪ੍ਰਸਿੱਧ ਖਿਡਾਰੀ ਬਾਨੇ ਦਾ ਵੀ ਉਹੀ ਪਿੰਡ ਹੈ ਪਰ ਬਲਪੁਰੀਏ ਲੱਡੇ ਦੀ ਕਬੱਡੀ ਖੇਡ ਵਿਧਾਨ ਦੀ ਪੈਂਦੀ ਸੀ ਮੇਰੇ ਵੀਰਿਓ ਇਹ ਹੈ ਬਲਪੁਰੀਆ ਲੱਡਾ ਪਾਉਂਦਾ ਲੁੱਡੀਆਂ ਕਿ ਪਾਲੀਏ ਜਵਾਨੀ ਰਹਿ ਕੇ ਨਸ਼ਿਆਂ ਤੋਂ ਦੂਰ ਦੁੱਧ ਮੱਖਣਾ ਦਾ ਸਾਡੇ ਨੈਣਾ ਚ ਸਰੂਰ ਬੱਲੇ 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 ਆ ਇਹ ਜੱਗਾ ਹੈ ਮੇਰੇ ਵੀਰਿਓ ਮੱਲੀਆਂ ਦੀ ਧਰਤੀ ਦਾ ਜਿੱਥੇ ਦਾ ਬੁੱਗਾ ਜਿੱਥੇ ਦਾ ਅੰਗਰੇਜ਼ ਜਿੱਥੇ ਦਾ ਸਭ ਹੀ ਨਹੀਂ ਰਿਹਾ ਸਾਡੇ ਵਿਚਕਾਰ ਇਹ ਮੱਲੀਆਂ ਦਾ ਤੋਤਾ ਤੇ ਇਹ ਹੈ ਜੱਗਾ ਮੱਲੀਆਂ ਪਿੰਡ ਦਾ ਕਹਿੰਦੇ ਵੀ ਲੱਡੇ ਦੀ ਪਹਿ ਕਬੱਡੀ ਤੇ ਜੱਫਾ ਲਾ ਕੇ ਨੰਬਰ ਜੋੜਦਾ ਬਾਬਾ ਰਾਮ ਜੋਗੀ ਪੀਰ ਮਾਲੂਪੁਰ ਦੀ ਟੀਮ ਦੇ ਲਈ ਇੱਧਰ ਖੇਡ ਮੈਦਾਨ ਦੇ ਵਿੱਚ ਕਬੱਡੀ ਸਿੰਮੇ ਦੀ ਤੇ ਜੱਫਾ ਜਿਹੜਾ ਮੈਨੂੰ ਲੱਗਦਾ ਵੀ ਖੇਡ ਮੈਦਾਨ ਦੇ ਵਿੱਚ ਅਮਰਜੀਤ ਲੰਬੜ ਦਾ ਛੋਟਾ ਵੀਰ ਸਤਕਾਰ ਇਹ ਸਤਕਾਰ ਹੈ ਮੇਰੇ ਅਮਰਜੀਤ ਲੰਬੜ ਖੇਡਦਾ ਖੇਡਦਾ ਯਾ ਵਸਿਆ ਯੂਕੇ ਦੀ ਧਰਤੀ ਤੇ ਇਹ ਵੀ ਮੁੰਡਾ ਲੰਬੜਾਂ ਦਾ ਜਿਹੜਾ ਅੱਡੀ ਚੋਟੀ ਦਾ ਜ਼ੋਰ ਹੈ ਲਾਉਂਦਾ ਵਾਓ ਸਤਕਾਰ ਨੇ ਕਹਿੰਦੇ ਵੀ ਸਿਰਾ ਕਰਤਾ ਮੇਰੇ ਵੀਰੋ ਸਤਕਾਰ ਹੈ ਇਹ ਲੰਬੜ ਅਮਰਜੀਤ ਲੰਬੜ ਦਾ ਛੋਟਾ ਵੀਰ ਹੈ ਲੈ ਵੀ ਸੋਨੂੰ ਜਿਹੜੇ ਸਤਕਾਰ ਦੇ ਪੈਸੇ ਤੂੰ ਫੜਨੇ ਤੇ ਟੀਮ ਦੇ ਪੈਸੇ ਬਲੇਰਾਂ ਵਾਲੇ ਬੋਲੇ ਨੇ ਫੜਨੇ ਇਹ 500 ਰੁਪਇਆ ਤਿੰਨੇ ਤੇ ਨਿੰਬੇ ਵੱਲੋਂ ਇਹ ਸਤਕਾਰ ਦੇ ਲਈ 500 ਰੁਪਇਆ ਸਾਊਦੀ ਅਰਬ ਵਾਲਿਆਂ ਵੱਲੋਂ ਹੈ ਰਾਜਨ ਲੱਗਦਾ ਮੈਨੂੰ ਸਾਊਦੀ ਅਰਬ ਵਾਲੇ ਵੀਰ ਲਾਈਵ ਤੱਕ ਰਿਹਾ ਸਾਊਦੀ ਅਰਬ 'ਚ ਟਰਾਲੇ ਚੱਲਦੇ ਵੀਰਾਂ ਦੇ ਵਾਹ ਜੀ ਵਾਹ ਇਹ ਸਤਕਾਰ ਦਾ ਬੋਲੇ ਵੀਰ 500 ਰੁਪਇਆ ਤੇ ਸਾਹਮਣੇ ਅੰਮ੍ਰਿਤਪਾਲ ਲਾਓ ਅਗਲੀ ਕਬੱਡੀ ਇਸ ਵੇਲੇ ਚੜ੍ਹਦੀ ਜੀ ਵਰੇਸ ਦਾ ਮੁੰਡਾ ਮੇਰੇ ਵੀਰੋ ਖੇਡ ਮੈਦਾਨ ਵਿੱਚ ਆ ਧੰਨਵਾਦ ਹੈ ਤੁੰਨੇ ਵੀਰ ਉਹਨਾਂ ਦਾ ਕਹਿੰਦੇ ਵੀ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਲਾਈਵ ਤੱਕਦੇ ਆ ਸਾਊਦੀ ਅਰਬ ਲਾਈਵ ਤੱਕ ਰਿਹਾ ਲਓ ਇੱਕ ਸਾਈਡ ਮਾ ਵੇਖਦਾ ਵੀ ਮੁੰਡਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਲਓ ਪਲੇਅਰ ਖਾਨ ਪੁਰੀਆ ਪਿਆਰਾ ਪਰ ਪੁਆਇੰਟ ਇਹ ਵੀ ਕਹਿੰਦੇ ਵੀ ਡੀ ਟੂ ਕੰਗ ਹੋਣਾ ਦੀ ਟੀਮ ਦੇ ਖੇਡਿਆ ਲਾਲੀ ਢੇਸੀ ਹੋਣਾ ਦੀ ਟੀਮ ਦੇ ਲਈ ਖੇਡਿਆ ਲੱਕੇ ਗਾਜੀਪੁਰ ਦੀ ਕੇ ਐਸ ਮੱਖਣ ਹੋਣਾ ਦੀ ਟੀਮ ਯੰਗ ਸਪੋਰਟਸ ਕਲੱਬ ਦੇ ਲਈ ਪਿਆਰਾ ਬਲੇਅਰ ਖਾਨਪੁਰੀਆ ਵੀ ਕੈਨੇਡਾ ਦੇ ਵਿੱਚ ਖੇਡਿਆ ਤੇ ਸਾਹਮਣੇ ਇੰਟਰਨੈਸ਼ਨਲ ਖਿਡਾਰੀ ਇਹ ਹੈ ਨੀਨਾ ਖਜੂਰਲੇ ਪਿੰਡ ਦਾ ਮੇਰੇ ਵੀਰਿਓ ਤੇ ਦੂਜੇ ਪਾਸੇ ਬੱਲਾਂ ਵਾਲਾ ਜੱਫਾ ਲਾ ਪਾਉ ਕੇ ਨਹੀਂ ਇਹ ਹੈ ਸਨੀ ਪਰ ਸਾਹਮਣੇ ਨੰਬਰ ਜਿਹੜਾ ਬਜੂਹਾ ਕਬੱਡੀ ਕਲੱਬ ਦੀ ਟੀਮ ਦੇ ਲਈ ਵੀ ਬਜੂਹੇ ਵਾਲਿਓ ਤਾੜੀਆਂ ਮਾਰ ਦਿਓ ਖਿਡਾਰੀਆਂ ਦੇ ਜ਼ੋਰ ਲੱਗੇ ਨੇ ਮੇਰੇ ਵੀਰਿਓ ਤਾੜੀਆਂ ਦੇ ਨਾਲ ਆਪਾਂ ਸਵਾਗਤ ਕਰੀਏ ਤੇ ਖੇਡ ਮੈਦਾਨ ਦੇ ਵਿੱਚ ਲਓ ਫਿਰ ਕਬੱਡੀ ਕਿ ਖੇਡ ਕਬੱਡੀ ਚੁਸਤੀ ਦੀ ਕੰਮ ਭਿੜਨਾ ਝੋਟੇ ਦਾ ਇੱਧਰ ਫਿਰ ਸਤਕਾਰ ਦੀ ਕਬੱਡੀ ਲਓ ਸਤਿੰਦਰ ਵੀਰ ਜੀ ਵਾਹ ਤਾੜੀ ਮਾਰ ਦਿਓ ਮੇਰੇ ਵੀਰੋ ਤੁਹਾਡੇ ਪਿੰਡ ਦਾ ਮੁੰਡਾ ਇਹ ਲੰਬੜਾਂ ਦਾ ਮੁੰਡਾ ਸਤਕਾਰ ਅਮਰਜੀਤ ਦਾ ਛੋਟਾ ਵੀਰ ਹੈ ਮੇਰੇ ਵੀਰੋ ਲਓ ਜਗਿੰਦਰ ਸਿੰਘ ਦਾ ਪੁੱਤਰ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਵਿੱਚ ਲਾ ਤਕੜਾ ਜਫਾਂਕ ਜੋੜਦਾ ਹੋਇਆ ਕਿ ਦੋ ਵੀਰ ਦਈ ਬੇ ਰੱਬਾ ਦੋਨੇ ਬਣ ਜਾਣ ਕਬੱਡੀ ਦੇ ਖਿਡਾਰੀ ਕਿ ਦੋ ਵੀਰ ਦਈ ਬੇ ਰੱਬਾ 5:34 ਦੇ ਜਫਾ ਲਾ ਦਿੱਤਾ ਸਤਕਾਰ ਵਜੂਹੇ ਵਾਲੇ ਨੇ ਤੇ ਲਓ ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਪੰਛੀ ਹਵਾ ਦੇ ਵਿੱਚ ਉਡਾਰੀਆਂ ਭਰਦੇ ਨੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਉਡਾਰੀਆਂ ਭਰਦੇ ਨੇ ਤੇ ਇੱਧਰ ਮਾਣ ਵੀ ਜਿਹੜੇ ਦਿੱਤੇ ਜਾ ਰਹੇ ਨੇ ਕਹਿੰਦੇ ਵੀ ਸਿਰਾ ਕਰਾਤਾ ਮੁੰਡੇ ਨੇ ਇਹ ਸਤਕਾਰ ਜਗਿੰਦਰ ਸਿੰਘ ਲੰਬੜ ਦੇ ਪੁੱਤਰ ਨੇ ਮੇਰੇ ਵੀਰੋ ਐਨ ਨੌਜਵਾਨ ਅਮਰਜੀਤ ਦੇ ਵੀਰ ਨੇ ਵਧੀਆ ਜੱਫੇ ਲਾਏ ਆ ਲਓ ਨੇਕਿਆ ਮੁੰਡੇ ਦਾ ਨਾਂ ਦੱਸੀ ਕੀ ਨਾਮ ਆ ਜਿਸ ਨੌਜਵਾਨ ਨੇ ਜੱਫਾ ਲਾਇਆ ਬਲਜੀਤ ਵਾਹ ਬਲਜੀਤ ਸਿੰਘ ਹੈ ਨਸੀਬ ਚੰਦ ਕਲਿਆਣ ਸਾਡੇ ਵਜੂਹਾਂ ਵਾਲੇ 100 ਰੁਪਇਆ ਸਤਕਾਰ ਲਈ ਤੇ 100 ਮੇਰੇ ਲਈ ਪੰਜਾਬੀ ਬੋਲਾਂ ਦਾ ਵੱਡਾ ਮਾਣ ਹੈ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਕੇ ਦਿਲ ਦਰਿਆ ਸਮੁੰਦਰੋਂ ਡੂੰਘਾ ਕੌਣ ਦਿਲਾਂ ਦੀਆਂ ਜਾਣੀ ਉਸ ਮਾਲਕ ਦੀ ਵੱਡੀ ਅਪਾਰ ਕਿਰਪਾ ਲੈ ਵੀ ਪਿਆਰੇ ਲੈ ਵੀ ਸਾਬੂ ਲਾ ਜੱਫਾ ਕਰਾ ਬੱਲੇ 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 ਸੁਣਿਆ ਤਾੜੀ ਮਾਰ ਦਿਓ ਮੇਰੇ ਵੀਰੋ ਸਾਬੂ ਦੇ ਵਾਸਤੇ ਇਹ ਸਾਬੂ ਸੁਨਣ ਹੈ ਮੇਰੇ ਵੀਰੋ ਸਾਹਮਣੇ ਬਲਪੁਰੀਏ ਦੀ ਕਬੱਡੀ ਤੇ ਦੇਖਦੇ ਵੀ ਹੁਣ ਕੌਣ ਬੰਜ ਬਰਾਬਰ ਕੱਢੇਗਾ ਇਹ ਚਾਰ ਜਿਹੜੇ ਜਾਫੀ ਨੇ ਮਾਲੂਪੁਰ ਦੀ ਟੀਮ ਹੈ ਇੱਕ ਪਾਸੇ ਸਨੂ ਚਟੀਏ ਮਨੀ ਦਾ ਕਹਿੰਦੇ ਵੀ ਵੀਰ ਸਨੀ ਹੈ ਨਾਲ ਸਨੀ ਬਲ ਤੇ ਨਾਲ ਜੱਗਾ ਮੱਲੀਆਂ ਵਾਲਾ ਤੇ ਨਾਲ ਬਲਜੀਤ ਤਰਪੱਲੇ ਵਾਲਾ ਲਓ ਖੇਡ ਮੈਦਾਨ ਦੇ ਵਿੱਚ ਨੰਬਰ ਜਿਹੜਾ ਇਹ ਕਹਿੰਦੇ ਵੀ ਬਜੂਹੇ ਖੁਰ ਕਲੱਬ ਦੀ ਟੀਮ ਦੇ ਲਈ ਜੁੜਦਾ ਤੇ ਗਰਵੀ ਮਹਿਮਾਂ ਵਾਲਿਆ ਗਾਲੇ ਚੀੜੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਲਓ ਅਗਲੀ ਕਬੱਡੀ ਮੇਰੇ ਪੰਜਾਬੀ ਵੀਰੋ ਚੀੜਾ ਨੌਜਵਾਨ ਪਾ ਰਿਹਾ ਹੈ ਮੁੰਡੇ ਦੀ 15-16 ਕੁ ਸਾਲ ਦੀ ਉਮਰ ਹੈ ਦੇਖੋ ਕੁਲਵਿੰਦਰ ਸਿੰਘ ਜੀ ਲਓ ਪਾਈ ਹੋਈ ਕਬੱਡੀ ਤੇ ਮੈਂ ਵੇਖ ਰਿਹਾ ਵੀ ਵਾਓ ਪਿਆਰਿਆ ਆਹ ਮੁੰਡਾ ਵੀ
ਅਕੈਡਮੀਆਂ ਦਾ ਖੇਡਦਾ ਅਕੈਡਮੀਆਂ 'ਚ ਖੇਡਦਾ ਮੇਰੇ ਵੀਰੋ ਇਹ ਮੁੰਡੇ ਨੇ ਜਿਹਨੇ ਪੁਆਇੰਟ ਜੋੜ ਲਿਆ ਹਾਂ ਵੀ ਰਾਜਨ ਕਲਿਆਣ ਬਾਜਵਾ ਕਲਾਂ ਦੀ ਟੀਮ ਨੂੰ ਮੇਰੀ ਬੇਨਤੀ ਬਾਜਵਾ ਕਲਾਂ ਅਤੇ ਸੁਰਖਪੁਰ ਦੀਆਂ ਟੀਮਾਂ ਜਲਦ ਖੇਡ ਮੈਦਾਨ ਦੇ ਵਿੱਚ ਆ ਜਾਣ ਮੈਨੂੰ ਲੱਗਦਾ ਵੀ ਜੇ ਖਿਡਾਰੀਆਂ ਨੇ ਸਾਥ ਦਿੱਤਾ ਹਰਵਿੰਦਰ ਮਹੇਮ ਤੇ 7 ਕੁ ਵਜੇ ਸਾਰੇ ਮੈਚ ਜਿਹੜੇ ਸਮਾਪਤ ਹੋ ਜਾਣੇ ਬੜੀ ਖੁਸ਼ੀ ਦੀ ਗੱਲ ਹੈ ਇਹ ਪਹਿਲਾ ਖੇਡ ਮੇਲਾ ਹੋਵੇਗਾ ਜਿਹੜਾ ਕਹਿੰਦੇ ਵੀ ਠੀਕ ਟਾਈਮ ਨਾਲ ਨਿਬੜੇਗਾ ਨਹੀਂ ਤਾਂ 9-10 ਵੱਜ ਜਾਂਦੇ ਆ ਕੁਲਵਿੰਦਰ ਸਿੰਘ ਜੀ 10 ਜਾਂ 11 ਵੀ ਵੱਜ ਜਾਂਦੇ ਆ ਧੰਨਵਾਦ ਆ ਜੇ ਬਜੂਹਿਆਂ ਦਾ ਖੇਡ ਮੇਲੇ ਦਾ ਪ੍ਰਬੰਧ ਵਧੀਆ ਲੱਗਾ ਇੱਕ ਤਾੜੀ ਮਾਰ ਦਿਓ ਮੇਰੇ ਵੀਰੋ ਜ਼ੋਰਦਾਰ ਇਹ ਹੁਣ ਰੈਫਰੀ ਦਾ ਫੈਸਲਾ ਅਟਲ ਮਿੱਤਰੋ ਕਤੀਲੀ ਲੌਂਗ ਦਾ ਮੁਕਦਮਾ ਭਾਰੀ ਉਹ ਥਾਣੇਦਾਰਾ ਫੈਸਲਾ ਸੋਚ ਕੇ ਕਰੀ ਤੀਲੀ ਲੌਂਗ ਦਾ ਮੁਕਦਮਾ ਭਾਰੀ ਮੇਰੇ ਵੀਰਿਓ ਤੇ ਸਾਹਮਣੇ ਮੈਨੂੰ ਲੱਗਦਾ ਵੀ ਖੇਡ ਮੈਦਾਨ ਚ ਨੰਬਰ ਜਿਹੜਾ ਇਹ ਧਾਵੀ ਦੇ ਲਈ ਜੁੜਦਾ ਹੋਇਆ ਅਗਲੀਆਂ ਟੀਮਾਂ ਵੀ ਰਾਜਨ ਆਪਾਂ ਸੱਦ ਲਈਏ ਬਾਜਵਾ ਤੇ ਸੁਰਖਪੁਰ ਜਲਦੀ ਆ ਜਾਓ ਮੇਰੇ ਵੀਰੋ ਬਾਜਵਾ ਤੇ ਸੁਰਖਪੁਰ ਮੌਕਾ ਆ ਗਿਆ ਤੇਰਾ ਖਿਡਾਰੀਆ ਹੋਏ ਕਰ ਹੌਸਲਾ ਆ ਮੈਦਾਨ ਅੰਦਰ ਜੋ ਜਿੱਤ ਹਾਰ ਤਾਂ ਰੱਬ ਦੇ ਹੱਥ ਹੁੰਦੀ ਦਿਲ ਹੋਣਾ ਚਾਹੀਦਾ ਇਨਸਾਨ ਅੰਦਰ ਲਓ ਨੀਨਾ ਖਜੂਰ ਲੈਦਾ ਮੇਰੇ ਵੀਰੋ ਇਸ ਵੇਲੇ ਮੈਦਾਨ ਦੇ ਵਿੱਚ ਇੱਕ ਸਾਈਡ ਬਲਜੀਤ ਹੈ ਮੁੱਠੀ ਪਰ ਸਰੀਰ ਹੈ ਮੁੰਡੇ ਦਾ ਮੇਰੇ ਪੰਜਾਬੀ ਵੀਰੋ ਡੱਕਣ ਦਾ ਪ੍ਰਿਆਸ ਪਰ ਪੁਆਇੰਟ ਆ ਖਜੂਰਲੇ ਵਾਲਾ ਸਿੱਖ ਸਰਦਾਰ ਹੈ ਮੁੱਠੀ ਪਰ ਸਰੀਰ ਵਿੱਚ ਦਿਲ ਵੱਡਾ ਜਿਗਰਾ ਵੱਡਾ ਮੇਰੇ ਵੀਰਿਓ ਕਿ ਬੁਲੰਦ ਹੌਸਲੇ ਫਤਿਹ ਕੀ ਬੁਨਿਆਦ ਹੁਆ ਕਰਤੇ ਹੈ ਐਨ ਹੌਸਲੇ ਬੁਲੰਦ ਨੇ ਇੱਧਰ ਤਲਵਿੰਦਰਜੀਤ ਸਿੰਘ ਜਿਹਨੂੰ ਪਿਆਰ ਦੇ ਨਾਲ ਚੀੜਾ ਆਖਦੇ ਨੇ ਤੇ ਦੂਜੇ ਪਾਸੇ ਸਾਬੂ ਸੁਣਨਾ ਵਾਲਾ ਵੱਧ ਕੇ ਟਰਾਈ ਕਰਦਾ ਮੇਰੇ ਵੀਰਿਓ ਬਾਜਮਾ ਤੇ ਸੁਰਖਪੁਰ ਦੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਅਗਲਾ ਮੁਕਾਬਲਾ ਇਹਨਾਂ ਟੀਮਾਂ ਦੇ ਵਿਚਕਾਰ ਹੋਣਾ ਤੇ ਸਾਹਮਣੇ ਇਹ ਹੈ ਬਾਲਪੁਰੀ ਲੱਟੇ ਦੀ ਕਬੱਡੀ ਮੇਰੇ ਵੀਰਿਓ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਜੱਸੀ 10 ਅਪ੍ਰੈਲ ਦੇ ਲਈ ਪਿਆਰ ਭਰੇ ਸੱਦੇ ਦੇ ਰਿਹਾ ਵੀ ਹਰ ਤੋਂ ਫਰਾਲੇ ਦੀ ਧਰਤੀ ਤੇ ਵੀ ਜਿੱਦਾਂ ਅੱਜ ਵਿਜੂਹਾਂ ਦੀ ਧਰਤੀ ਤੇ ਰੌਣਕਾਂ ਵੱਜੀਆਂ ਨੇ ਇਸੇ ਤਰ੍ਹਾਂ ਮੁਕਾਬਲੇ ਹੋਣੇ ਨੇ ਆਓ ਸਾਹਮਣੇ ਸਿੱਖ ਸਰਦਾਰ ਦੀ ਕਬੱਡੀ ਤੇ ਦੇਖਦੇ ਵੀ ਕੌਣ ਡੱਕਦਾ ਕੌਣ ਰੱਖਦਾ ਕਿ ਸਮਾਂ ਹਸਾਵੇ ਸਮਾਂ ਰਲਾਵੇ ਭੇਦ ਸਮੇਂ ਦਾ ਸਮਝ ਨਾ ਆਵੇ ਰਾਜੇ ਖੇਲੇ ਤੁਰਨਾ ਪੈਂਦਾ ਅੰਤ ਸਮਾਂ ਜਦੋਂ ਸਿਰ ਤੇ ਆਵੇ ਅੰਤ ਸਮਾਂ ਜਦੋਂ ਸਿਰ ਤੇ ਆਵੇ ਸਮੇਂ ਦੀਆਂ ਬਾਤਾਂ ਨੇ ਮੇਰੇ ਵੀਰਿਓ ਸਾਹਮਣੇ ਖੇਡ ਮੈਦਾਨ ਚ ਕਬੱਡੀ ਮਾਲੂਪੁਰ ਦੀ ਟੀਮ ਦੇ ਵੱਲੋਂ ਪੈਂਦੀ ਹੋਈ ਰਾਜਕੁਮਾਰ ਜੀ ਤੱਕ ਲਓ ਮੁੰਡੇ ਦੀ ਖੇਡ ਪਿਆਰੀ ਏ ਪਰ ਦੂਜੇ ਪਾਸੇ ਪਿਆਰਾ ਬਲੇਰ ਖਾਨਪੁਰ ਦੀ ਧਰਤੀ ਦਾ ਜਿੱਥੇ ਕਹਿੰਦੇ ਵੀ ਛੇਵੇਂ ਪਾਤਸ਼ਾਹ ਜੀ ਚਰਨ ਸੁਵਤ ਧਰਤੀ ਸੰਤ ਬਾਬਾ ਦਇਆ ਸਿੰਘ ਜੀ ਦੀ ਵੱਡੀ ਅਪਾਰ ਕਿਰਪਾ ਤੇ ਜਿੱਥੇ ਮਰੀਜ਼ਾਂ ਲਈ ਦੇਸੀ ਦਵਾਈਆਂ ਦਿੱਤੀਆਂ ਜਾਂਦੀਆਂ ਨਵੀ ਸੋਨੂੰ ਆ ਗਿਆ ਜਮਸ਼ੇਰੀ ਅੱਜ ਕਹਿੰਦੇ ਵੀ ਸੋਨੇ ਦੀ ਮੁੰਦਰੀ ਨਾਲ ਸਨਮਾਨ ਹੋਣੇ ਆ ਇਹ ਅਮਰਜੀਤ ਲੰਬੜ ਜੁਕੇ ਵੱਲੋਂ ਲਾਲੀ ਜੁਕੇ ਤੇ ਬੁਲਟ ਬੜੇ ਪਿੰਡੀਏ ਵੱਲੋਂ ਮੇਰੇ ਵੀਰੋ ਸੋਨੂੰ ਸੇ ਹੈ ਅੱਜ ਤੇਰਾ ਵੀ ਮਾਣ ਹੈ ਵੀ ਸ਼ੇਰਾ ਇਹ ਸੋਨੂੰ ਜਮਸ਼ੇਰੀ ਆ ਕੁਲਵਿੰਦਰ ਸਿੰਘ ਮਾਣ ਕਰਦੇ ਸਨ ਨੌਜਵਾਨ ਤੇ ਗੁੱਗੂ ਤੇ ਮਾਣ ਕਰਦੇ ਆ ਇਹ ਸੋਨੂੰ ਤੇ ਮਾਣ ਕਰਦੇ ਕੁਲਵਿੰਦਰ ਸਿੰਘ ਜੀ ਜਮਸ਼ੇਰ ਵਾਲੇ ਗੋਗੋ ਤੇ ਦੂਜੇ ਪਾਸੇ ਮੈਂ ਦੇਖਦਾ ਵੀ ਸਨੀ ਵੱਲ ਤੇ ਉੱਧਰ ਹੈਪੀ ਤਲਵੰਡੀ ਭਰੋਂ ਵਾਲਾ ਵੀ ਪੁੱਜਾ ਖੇਡਣਾ ਸੀ ਪਰ ਅੱਜ ਸਾਥੀ ਨਹੀਂ ਆਏ ਕਬੱਡੀ ਦਾ ਸਵਾਦ ਲੈ ਰਿਹਾ ਹਰਪ੍ਰੀਤ ਹੈਪੀ ਤਲਵੰਡੀ ਭਰੋਂ ਵਾਲਾ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਬਾਜਵਾ ਤੇ ਸੁਰਖਪੁਰ ਜਲਦੀ ਆ ਜਾਓ ਇੱਕ ਦੋ ਪੁਆਇੰਟ ਬਾਕੀ ਰਹਿ ਗਏ ਵੀ ਜੀ ਬਾਜਵਾ ਤੇ ਸੁਰਖਪੁਰ ਦੀਆਂ ਟੀਮਾਂ ਜਲਦੀ ਖੇਡ ਮੈਦਾਨ 'ਚ ਆਉਣ ਦੂਜੇ ਸੈਮੀ ਫਾਈਨਲ ਦੇ ਵਾਸਤੇ ਦੂਜਾ ਸੈਮੀ ਫਾਈਨਲ ਮੁਕਾਬਲਾ ਫਿਰ 70 ਕਿਲੋ ਭਾਰ ਵਰਗ ਦਾ ਫਿਰ ਓਪਨ ਕਲੱਬਾਂ ਦਾ ਫਾਈਨਲ 92,000 ਦਾ ਮੁਕਾਬਲਾ ਹੋਣਾ ਤੇ ਵੱਖਰੀ ਗੱਲ ਖੇਡ ਮੈਦਾਨ ਦੇ ਵਿੱਚ ਹੋਣੀ ਹੈ ਤੇ ਦੋ ਮੈਚ ਓਪਨ ਦੇ ਤੇ ਇੱਕ 70 ਦਾ ਤਿੰਨ ਮੈਚ ਬਾਕੀ ਮੇਰੇ ਵੀਰਿਓ ਸਾਰੇ ਮੈਚ ਆਪਾਂ ਤੱਕ ਕੇ ਜਾਣਾ ਤੇ ਇੱਧਰ ਬਲਜੀਤ ਟ੍ਰਿਪੱਲੇ ਵਾਲਾ ਖਜੂਰਲੇ ਵਾਲਾ ਨੀਨਾ ਲਓ ਇੱਕ ਪਾਸੇ ਕਹਿੰਦੇ ਵੀ ਪਹਾੜ ਵਰਗਾ ਗੱਭਰੂ ਤੇ ਦੂਜੇ ਪਾਸੇ ਛੋਟੀ ਉਮਰ ਪਰ ਵੱਡੀਆਂ ਉਲਾਂਘਾਂ ਨੇ ਤੇ ਨੰਬਰ ਜਿਹੜਾ ਖੇਡ ਮੈਦਾਨ ਵਿੱਚ ਬਜੂਹਾ ਕਬੱਡੀ ਕਲੱਬ ਦੀ ਟੀਮ ਦੇ ਲਈ ਜੁੜਦਾ ਹੋਇਆ ਚੱਲ ਵੀ ਨੌਜਵਾਨ ਆਪਾਂ ਕਬੱਡੀ ਝੇੜੂ ਤੋਂ ਸਾਡਾ ਵੀਰ ਪੁੱਜਾ ਸਾਹਮਣੇ ਖੜਾ ਔਰ ਧੰਨਵਾਦ ਹੈ ਵੀ ਜਿੱਥੇ ਰੱਸਾ ਖਿੱਚਣ ਦੀ ਟੀਮ ਪ੍ਰਸਿੱਧ ਟਰੈਕਟਰਾਂ ਦੇ ਮੁਕਾਬਲੇ ਤੇ ਉੱਥੇ ਕਹਿੰਦੇ ਕਬੱਡੀ ਦੇ ਵੀ ਹਰ ਸਾਲ ਤਕੜੇ ਮੁਕਾਬਲੇ ਹੁੰਦੇ ਨੇ ਪਰ ਇੱਧਰ ਗੀਤੂ ਧਾਲੀਵਾਲ ਦੀ ਧਰਤੀ ਦਾ ਮੇਰੇ ਵੀਰਿਓ ਉਹਨੇ ਖੜ ਕੇ ਡੱਕਣ ਦਾ ਯਤਨ ਕਰਦਾ ਪਰ ਨੰਬਰ ਖੇਡ ਮੈਦਾਨ ਦੇ ਵਿੱਚ ਮਾਲੂਪੁਰ ਦੀ ਟੀਮ ਦੇ ਲਈ ਜੁੜਦਾ ਵਾਹ ਤੁੱਲਿਆ ਇਹ ਤੁੱਲਾ ਮੇਰੇ ਵੀਰੋ ਕਿ ਗੱਲਾਂ ਹੁੰਦੀਆਂ ਮੁਗਲ ਸਰਕਾਰੇ ਬਈ ਲੱਦੀ ਨੇ ਜਦੋਂ ਦੁੱਲਾ ਜੰਮਿਆ ਗੱਲਾਂ ਹੁੰਦੀਆਂ ਮੁਗਲ ਸਰਕਾਰੀ ਲੱਦੀ ਨੇ ਜਦੋਂ ਦੁੱਲਾ ਜੰਮਿਆ ਦੁੱਲੇ ਬੜੇ ਮਸ਼ਹੂਰ ਹੈ ਕਬੱਡੀ ਦੇ ਵਿੱਚ ਮੇਰੇ ਵੀਰੋ
ਲਓ ਅਗਲੀ ਕਬੱਡੀ ਸਿੱਖ ਸਰਦਾਰ ਹੈ ਕਿ ਸ਼ਹੀਦਾਂ ਦੇ ਸਰਤਾਜ ਤੋਂ ਲੈ ਕੇ ਸ਼ਕਤੀ ਮੈਂ ਸ਼ੇਰਾਂ ਦੇ ਘੁਰਨਿਆਂ 'ਚ ਵੜਦਾ ਰਿਹਾ ਹਾਂ ਨਸਣ ਨੂੰ ਗਿੱਦੜ ਵੀ ਬਣ ਸ਼ੇਰ ਜਾਂਦਾ ਮੈਂ ਸ਼ੇਰਾਂ ਨੂੰ ਕੰਨਾਂ ਤੋਂ ਫੜਦਾ ਰਿਹਾ ਹਾਂ ਸ਼ੇਰਾਂ ਦਾ ਕੰਮ ਹੈ ਚਨਾਹ ਨੂੰ ਚੀਰ ਜਾਣਾ ਮੈਂ ਚੜ੍ਹਦੇ ਚਨਾਹ 'ਤੇ ਚੜ੍ਹਦਾ ਰਿਹਾ ਹਾਂ ਚੜ੍ਹਦੇ ਚਨਾਹ ਵਰਗਾ ਗੱਭਰੂ ਹੈ ਲਓ ਇੱਥੇ ਸਮਾਂ ਸਮਾਪਤ ਹੈ ਦੱਸੀ ਵੀ ਕੀ ਪੁਆਇੰਟ ਹੈ ਕਾਲੇ ਵੀਰ ਜੱਗੇ ਵੀਰ ਦਾ ਕਾਲੇ ਵੀਰ ਦਾ ਧੰਨਵਾਦ ਹੈ ਬਜੂਹਾ ਕਬੱਡੀ ਕਲੱਬ ਦੀ ਟੀਮ ਫਾਈਨਲ 'ਚ ਪਹੁੰਚ ਗਈ ਜੀ ਮਾਲੂਪੁਰ ਦੇ 7 ਪੁਆਇੰਟ ਤੁਹਾਡੇ ਪਿੰਡ ਦੀ ਟੀਮ ਦੇ 20 ਪੁਆਇੰਟ ਰਾਜਾ ਤਾੜੀ ਮਾਰ ਦਿਓ ਮੇਰੇ ਵੀਰੋ ਫਾਈਨਲ ਵਿੱਚ ਪੁੱਜ ਗਈ ਟੀਮ ਵਾਹ ਜੀ ਵਾਹ ਉਧਰ ਬਹੁਤ ਹੀ ਸਤਿਕਾਰਯੋਗ ਸਾਡੇ ਹਰਪਾਲ ਸਿੰਘ ਜੀ ਬਜੂਹਾ ਜੁੱਕੇ ਵਾਲੇ ਵੀ ਬੈਠੇ ਨੇ ਅਤੇ ਨਾਲ ਸਾਡੇ ਕੁਲਵੰਤ ਸਿੰਘ ਕਾਨ ਤੋਂ ਅਮਰੀਕਾ ਪਰ ਦੋਨਾਂ ਟੀਮਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਵੀ ਸਵਰਗ ਪਰ ਅਤੇ ਬਾਜਮਾ ਜਲਦੀ ਦੇ ਨਾਲ ਟੀਮਾਂ ਆਉਣਗੀਆਂ ਬਲਵੀਰ ਸਿੰਘ ਜੀ ਜੌਲ ਆਪਣੇ ਸਮੇਂ ਦੇ ਮਹਾਨ ਖਿਡਾਰੀ ਜੁੱਕੇ ਵਾਲੇ ਸਾਡਾ ਨਿੰਮਾ ਅਤੇ ਤਿੰਨਾ ਸੌਦੀ ਅਰਬ ਜਗਜੀਤ ਸਿੰਘ ਜੱਗਾ ਅਤੇ ਕਰਮਜੀਤ ਸਿੰਘ ਕੰਬਾ ਜਸਵੀਰ ਸਿੰਘ ਸ਼ੀਰਾ ਬਲਵੀਰ ਸਿੰਘ ਭੀਰੂ ਅਤੇ ਸਾਡੇ ਰਾਜਕੁਮਾਰ ਜੀ ਅੱਜ ਵੱਡਾ ਮਾਣ ਮਹਿਸੂਸ ਕਰਦੇ ਨੇ ਅਤੇ ਨਾਲ ਸਾਡੇ ਸਰਪੰਚ ਗਰਮੇਜ ਲਾਲ ਜੀ ਬਜੂਹਾ ਖੁਰਦ ਅਤੇ ਮੇਜਰ ਸਿੰਘ ਜੀ ਜੌਹਲ ਸਰਪੰਚ ਬਜੂਹਾ ਕਲਾਂ ਅਤੇ ਸਾਬਕਾ ਸਰਪੰਚ ਜੋਗਾ ਸਿੰਘ ਜੀ ਬਜੂਹਾ ਕਲਾਂ ਅਤੇ ਨਾਲ ਸਾਡੇ ਸਾਬਕਾ ਸਰਪੰਚ ਮਹਿੰਦਰ ਸਿੰਘ ਜੀ ਅਤੇ ਨਾਲ ਸਰਦਾਰ ਸਾਬਕਾ ਸਰਪੰਚ ਸਰਦਾਰ ਪਾਲ ਸਿੰਘ ਜੀ ਬਜੂਹਾ ਖੁਰਦ ਵਾਲੇ ਅਤੇ ਸਾਰੇ ਸਤਿਕਾਰਯੋਗ ਇਹਨਾਂ ਵੀਰਾਂ ਦੇ ਬਹੁਤ ਵੱਡੇ ਸਹਿਯੋਗ ਦੇ ਨਾਲ ਅੱਜ ਦੇ ਇਸ ਕਬੱਡੀ ਕੱਪ 'ਤੇ ਭਰਮੀ ਹਾਜ਼ਰੀ ਦਰਸ਼ਕ ਵੀਰਾਂ ਦੀ ਲੱਗੀਆਂ ਹੋਈਆਂ ਰੌਣਕਾਂ ਨੇ ਲੈ ਵੀ ਗੁੱਗੂ ਤੇਰੇ ਵਾਸਤੇ 400 ਰੁਪਇਆ ਹੋਰ ਆਇਆ 400 ਰੁਪਇਆ ਕੁਲਵਿੰਦਰ ਸਿੰਘ ਜੀ ਚਮਸ਼ੇਰ ਤੇਰੇ ਵਾਲੇ ਵਾਸਤੇ ਭੇਜਦੇ ਆ ਪੰਜਾਬੀ ਜਾਗਰਣ ਤੇ ਆ ਜਾਓ ਟੀਮਾਂ ਜਲਦੀ ਆ ਜਾਣ ਜੀ ਪੰਜਵਾਂ ਤੇ ਸੁਰਖਪੁਰ ਜਲਦੀ ਆਓ ਟੀਮਾਂ ਪੰਜਾਬੀ ਜਾਗਰਣ ਤੇ ਭਾਸਕਰ ਤੋਂ ਸਾਡੇ ਵੀਰ ਜਿਹੜੇ ਪੁੱਜੇ ਨੇ ਜੀ ਐਸ ਕਾਲੋ ਇਹ ਪ੍ਰਸਿੱਧ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਜੀ ਐਸ ਕਾਲੋ ਸਾਹਿਬ ਗੁੱਗੂ ਆ ਜਾਓ ਪੈਸੇ ਲੈ ਜਾਓ ਆਪਣੇ 400 ਰੁਪਇਆ 400 ਕੁ 500 ਹੈ ਇਹ ਕੁਲਵਿੰਦਰ ਸਿੰਘ ਜੀ ਯੂ ਐਸ ਏ ਵਾਲਿਆਂ ਵੱਲੋਂ ਆਇਆ ਗੁੱਗੂ 35 ਸਾਲ ਹੋ ਗਿਆ ਵਿਦੇਸ਼ਾਂ ਦੇ ਵਿੱਚ ਵੱਡੇ ਕਾਰੋਬਾਰ ਨੇ ਸਾਹਮਣੇ ਅੱਜ ਕਬੱਡੀ ਦਾ ਸਵਾਦ ਜਿਹੜਾ ਲੈ ਰਹੇ ਨੇ ਗੁੱਗੂ ਦੇ ਲੈ ਜਾਓ ਆ ਪਾਜਮਾ ਦੀ ਟੀਮ ਰਾਜਨ ਇੱਕ ਮਿੰਟ ਹੁਣ ਬੜੀ ਖੁਸ਼ਖਬਰੀ ਹੈ ਮਨੀਲਾ ਮਨੀਲਾ ਗਰੁੱਪ ਦੇ ਵੱਲੋਂ ਅਗਲੇ ਸਾਲ ਪਹਿਲਾ ਪ੍ਰਾਈਜ਼ 1 ਲੱਖ ਰੁਪਇਆ ਤਾੜੀ ਮਾਰ ਦਿਓ ਮੇਰੇ ਵੀਰੋ ਖਿੱਚ ਕੇ ਵਾਹ ਜੀ ਵਾਹ ਠੀਕ ਹੈ ਕਹਿੰਦੇ ਪਹਿਲਾਂ 1.5 ਲੱਖ ਰੱਖ ਦਿਓ ਇਹ 1.5 ਲੱਖ ਫਸਟ ਕਰ ਦਿਓ ਲੱਖ ਸੈਕਿੰਡ ਕਰ ਦਿਓ ਕਿਹੜੀ ਗੱਲ ਹੈ ਠੀਕ ਹੈ ਜਿੰਨਾ ਵੀ ਪਹਿਲਾ ਇਨਾਮ ਮਨੀਲਾ ਗਰੁੱਪ ਵੱਲੋਂ ਧਾੜੀਆਂ ਮਾਰ ਦਿਓ ਮੇਰੇ ਵੀਰੋ ਕਬੱਡੀ ਕੱਪ ਹੋਣਾ ਤੁਹਾਡੇ ਨਗਰ ਵਿੱਚ ਅਗਲੇ ਸਾਲ ਆ ਕਬੱਡੀ ਕੱਪ ਹੋਵੇਗਾ ਮੇਰੇ ਵੀਰੋ ਲੱਖ ਜਾਂ 1.5 ਲੱਖ ਜਾਂ 1.25 ਲੱਖ ਜਿੰਨਾ ਵੀ ਇਨਾਮ ਹੋਵੇਗਾ ਪਹਿਲਾ ਪ੍ਰਾਈਜ਼ ਮਨੀਲੇ ਗਰੁੱਪ ਵਾਲਿਆਂ ਵੱਲੋਂ ਦਿੱਤਾ ਜਾਣਾ ਧੰਨਵਾਦ ਮਨੀਲੇ ਗਰੁੱਪ ਵਾਲਿਆਂ ਦਾ ਉਹ ਜਿੱਡੀ ਵੱਡੀ ਖਬਰ ਦਰਸ਼ਕ ਵੀਰੋ ਓਡੀ ਤਾੜੀ ਨਹੀਂ ਵੱਜੀ ਇੱਕ ਵਾਰੀ ਤਾੜੀ ਮਾਰ ਦਿਓ ਮਨੀਲੇ ਵਾਲਿਆਂ ਲਈ ਕਬੱਡੀ ਦਾ ਸਵਾਦ ਜਿਹੜਾ ਵੱਖਰਾ ਪਰ ਬਾਜਮਾ ਤੇ ਸਵਰਗਪੁਰ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਬਾਜਮਾ ਤੇ ਸਵਰਗਪੁਰ ਰਾਜਨ ਮਨੀਲੇ ਵਾਲਿਆਂ ਦੇ ਨਾਮ ਦੇ ਮੈਨੂੰ ਕਿਹੜੇ ਕਿਹੜੇ ਸਾਡੇ ਵੀਰਾਂ ਦੇ ਨਾਮ ਹੈ ਲਿਖ ਕੇ ਦਵੋ 1 ਲੱਖ ਜਾਂ 1.25 ਜਾਂ 1.5 ਜਿੰਨਾ ਵੀ ਪ੍ਰਾਈਜ਼ ਹੋਊਗਾ ਇੱਕ ਤਾੜੀ ਮਾਰੋ ਕਹਿ ਕੱਢ ਵੀ ਜੀ ਮੇਰੇ ਵੀਰੋ ਅਗਲੇ ਸਾਲ ਤੁਹਾਡੇ ਨਗਰ 'ਚ ਕਬੱਡੀ ਦੇ ਸਟਾਰ ਆਉਣੇ ਆ ਕਿਉਂਕਿ 1.5 ਲੱਖ ਇਨਾਮ ਬਹੁਤ ਹੋ ਜਾਂਦਾ ਮੇਰੇ ਵੀਰੋ ਕਬੱਡੀ ਕੱਪਾਂ ਦਾ ਇਨਾਮ ਹੈ ਕਬੱਡੀ ਕੱਪ ਦਾ ਮੇਰੇ ਵੀਰੋ ਚਾਹੇ ਕੱਪ ਕਰਾ ਲਿਓ 1.5 ਲੱਖ ਰੁਪਈਆ ਅਗਲੇ ਸਾਲ ਜਾਂ 1.25 ਲੱਖ ਮਨੀਲਾ ਗਰੁੱਪ ਲਾਈਵ ਦੇਖਦੇ ਸਾਡੇ ਵੀਰ ਉਹਨਾਂ ਵੱਲੋਂ ਦਿੱਤਾ ਜਾਣਾ ਪਹਿਲਾ ਪ੍ਰਾਈਜ਼ ਦੇ ਮੇਨ ਸਪੌਂਸਰ ਆ ਮਨੀਲਾ ਗਰੁੱਪ ਆ ਰਾਜਨ ਨਾਮ ਬੋਲ ਵੀਰਾਂ ਦੇ ਟੀਮਾਂ ਨੂੰ ਕੀ ਨਾਮ ਹੈ ਟੀਮਾਂ ਨੂੰ ਵੀ ਬੇਨਤੀ ਆ ਬਾਜਮਾ ਤੇ ਸੁਰਖਪੁਰ ਜਲਦੀ ਆ ਜਾਣ ਟੀਮਾਂ ਖੇਡ ਮੈਦਾਨ ਦੇ ਵਿੱਚ ਜੀ ਰਾਜਨ ਨਾਮ ਬੋਲ ਮਨੀਲੇ ਗਰੁੱਪ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੱਲੋਂ 1 ਲੱਖ ਜਾਂ 1.25 ਜਾਂ 1.5 ਜਿੰਨਾ ਵੀ ਕਹਿੰਦੇ ਪ੍ਰਾਈਜ਼ ਰੱਖਣਗੇ ਉਹ ਅਸੀਂ ਮਨੀਲੇ ਵਾਲੇ ਜੋ ਸਾਰਾ ਗਰੁੱਪ ਆ ਉਹ ਦੇਣਗੇ ਪਹਿਲੇ ਪ੍ਰਾਈਜ਼ ਧੰਨਵਾਦ ਹੈ ਮਨੀਲੇ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾਲ ਹੀ ਦੁਨੀਆ ਦੇ ਵੱਖ ਵੱਖ ਮੁਲਕਾਂ ਦੇ ਵਿੱਚ ਵੱਸਦੇ ਇਸ ਨਗਰ ਦੇ ਜਿੰਨੇ ਵੀ ਵੀਰ ਹੈ ਜਿਨ੍ਹਾਂ ਨੇ ਵੱਡੀ ਮਾਇਆ ਭੇਜੀ ਹੈ ਉਹਨਾਂ ਦਾ ਵੀ ਧੰਨਵਾਦ ਹੈ ਚਾਹੇ ਕੈਨੇਡਾ ਚਾਹੇ ਯੂ ਐਸ ਏ ਚਾਹੇ ਯੂਕੇ ਹੈ ਉਹਨਾਂ ਦਾ ਵੀ ਧੰਨਵਾਦ ਪਰ ਵਿਦੇਸ਼ਾਂ ਦੇ ਵਿੱਚੋਂ ਵੱਡੀ ਮਾਇਆ ਹਰ ਸਾਲ ਹੀ ਆਉਂਦੀ ਹੈ ਅਗਲੇ ਸਾਲ ਕਬੱਡੀ ਕੱਪ ਹੋਵੇਗਾ ਮੇਰੇ ਵੀਰੋ ਜਿਹਦੇ ਵਿੱਚ ਪਹਿਲਾ ਪ੍ਰਾਈਜ਼ 1 ਲੱਖ ਹੋਵੇਗਾ ਜਾਂ 1 ਲੱਖ ਤੋਂ ਉੱਪਰ ਹੋਵੇਗਾ ਇਹ ਮਨੀਲੇ ਗਰੁੱਪ ਵਾਲਿਆਂ ਵੱਲੋਂ ਦਿੱਤਾ ਜਾਣਾ ਟੀਮਾਂ ਨੂੰ ਬੇਨਤੀ ਕਿਉਂ ਨਹੀਂ ਟੀਮਾਂ ਆ ਰਹੀਆਂ ਵੀਰ ਜੀ ਬਾਜਮਾ ਵਾਲਿਓ ਆਓ ਭੱਜ ਕੇ
ਪੰਜਵਾਂ ਤੇ ਸੁਰਖਪੁਰ ਦੀਆਂ ਟੀਮਾਂ ਜਲਦੀ ਪੁੱਜਣ ਮੇਰੇ ਵੀਰੋ। ਬਾਜਵਾਂ ਦੀ ਟੀਮ ਕਿੱਥੇ ਆ ਵੀਰ ਜੀ, ਹੁਣ ਇਹ ਵੀ ਦੱਸ ਦਿਓ ਕਿਹੜੀ ਸਾਈਡ ਆ ਬਾਜਵਾਂ ਦੀ ਟੀਮ ਆ। ਜਲਦੀ ਆਵੇ ਬਾਜਵਾਂ ਦੀ ਟੀਮ, ਲਓ ਸੁਰਖਪੁਰੀਆ ਪੰਡਤ ਆਪਣੀ ਟੀਮ ਨੂੰ ਲੈ ਕੇ ਆ ਗਿਆ। ਸੋ ਹੁਣ ਬੇਨਤੀ ਹੈ ਜਲਦੀ ਬਾਜਵਾਂ ਦੀ ਟੀਮ ਵੀ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ। ਬਹੁਤ ਬਹੁਤ ਧੰਨਵਾਦ ਮਨੀਲਾ ਗਰੁੱਪ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਵੱਲੋਂ ਅਗਲੇ ਸਾਲ 1 ਲੱਖ ਜਾਂ 1 ਲੱਖ ਤੋਂ ਉੱਪਰ ਜਿਹੜੇ ਪ੍ਰਾਈਜ਼ ਆ, ਪਹਿਲਾ ਪ੍ਰਾਈਜ਼ ਉਹ ਇਹਨਾਂ ਵੱਲੋਂ ਦਿੱਤਾ ਜਾਣਾ, ਮਨੀਲਾ ਗਰੁੱਪ ਵੱਲੋਂ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਬਾਜਵਾਂ ਦੀ ਟੀਮ ਨੂੰ ਬੇਨਤੀ ਹੈ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ ਬਾਜਵਾਂ ਦੀ ਟੀਮ। ਲੈ ਵੀ ਕਾਲੇ ਵੀਰ ਸਾਡੇ ਮਨੀਲੇ ਵਾਲੇ ਬਾਹਰ ਬੈਠੇ ਤੱਕਦੇ ਹੋਣਗੇ। ਲੈ ਵੀ ਮਾਲਵਾ TV.com ਵਾਲੇ ਵੀਰ ਕੈਮਰਾ ਜਰਾ ਇੱਧਰ ਨੂੰ ਘੁਮਾ, ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਆ। ਅੱਜ ਕਹਿੰਦੇ ਵੀ ਮਨੀਲੇ ਦੀ ਧਰਤੀ, ਉਹ ਫਲਪੈਨ ਦੀ ਧਰਤੀ 'ਤੇ ਬੈਠੇ, ਇੱਕ ਵੱਡਾ ਵਾਅਦਾ ਕੀਤਾ ਵੀ 2017 ਦੇ ਵਿੱਚ ਜਿਹੜਾ ਕਬੱਡੀ ਕੱਪ ਹੋਣਾ ਪਹਿਲਾ ਇਨਾਮ ਸਾਡੇ ਵੱਲੋਂ ਹੋਵੇਗਾ। ਬਹੁਤ ਬਹੁਤ ਧੰਨਵਾਦ ਸਾਡੇ ਸੁਰਜੀਤ ਸਿੰਘ ਜੀ ਸੌਲ, ਬਲਜਿੰਦਰ ਸਿੰਘ ਬਿੰਦੀ ਸੌਲ, ਹਰਜੀਤ ਸਿੰਘ ਜੀ ਅਤੇ ਸੁਖਜੀਤ ਸਿੰਘ ਜੀ, ਸਾਡੇ ਕਾਲੇ ਹੁਣਾਂ ਦੇ ਵੀਰ ਜਿਹੜੇ ਮਨੀਲੇ ਦੇ ਵਿੱਚ ਬੈਠੇ ਤੱਕਦੇ ਨੇ, ਹਰਜੀਤ ਸਿੰਘ ਸੌਲ ਅਤੇ ਸੁਖਜੀਤ ਸਿੰਘ ਜੀ ਸੌਲ, ਪਰਮਜੀਤ ਸਿੰਘ ਜੀ ਸੌਲ, ਦਲਵੀਰ ਸਿੰਘ ਜੀ ਸੌਲ ਅਤੇ ਫਰਜੀਤ ਸਿੰਘ ਜੀ ਮੌੜ, ਰਣਜੀਤ ਸਿੰਘ ਜੀ ਸੌਲ, ਸਾਰੇ ਮਨੀਲੇ ਵਾਲੇ ਇਹਨਾਂ ਵੀਰਾਂ ਦਾ ਮੈਂ ਆਪਣੇ ਵੱਲੋਂ ਸਮੁੱਚੇ ਕਲੱਬ ਵੱਲੋਂ ਧੰਨਵਾਦ ਕਰਾਂਗਾ। ਵਾਹਿਗੁਰੂ ਚੜ੍ਹਦੀ ਕਲੱਬ 'ਚ ਰੱਖੇ, ਵਾਕਿਆ ਕਹਿੰਦੇ ਵੀ ਦਿਲ ਦਰਿਆ ਸਮੁੰਦਰੋਂ ਡੂੰਘਾ ਤੇ ਕੌਣ ਦਿਲਾਂਦੀਆਂ ਜਾਣੀ। ਵਾਹ ਜੀ ਵਾਹ ਮਾਲਵਾ, ਬਹੁਤ ਬਹੁਤ ਧੰਨਵਾਦ। ਮਾਨਯੋਗ ਵੀਰ ਜੀ ਥੋੜ੍ਹੀ ਵੋਲੀਅਮ ਅਪ ਕਰੋ, ਇਸ ਮਾਈਕ ਦੀ ਵੋਲੀਅਮ ਅਪ ਕਰ, ਲੱਡੂ ਸਾਊਂਡ ਸਰਵਿਸ ਵਾਲਿਓ ਕਰੋ ਵੋਲੀਅਮ ਆਪਾਂ।